जदों गुरु तेग बहादुर साहिब महाराज जी पटने तो प्रचार करते हुए संगतां नूं मिलते हुए दिल्ली पहुँचते हैं, इत्थे इन्हां नूं एक खबर मिलती है कि गुरु हरकृष्ण साहब सच्चे पातशाह जी भी इत्थे पहुँचे हुए ने। आप जी जानते हो गए उस घटना नूं कि गुरु हरकृष्ण साहब सच्चे पातशाह जी औरंगजेब के सदे के उत्ते इत्थे आए हुए से। हुण इसी थां दे उत्ते गुरु हरकृष्ण साहब सच्चे पातशाह जी के जिहड़े वड्डे भरा ने बाबा राम राय जी भी पहुँचे हुए ने इस स्थान के उत्ते। दिल्ली के जिहड़ी घटना का जिक्र आउंदा है, दो अस्थानां दा जिक्र आउंदा है। एक भाई कल्याणा जी की धर्मशाला है, इत्थे जिन्ने मुखी सिख ने सतगुरु जी दे ये सारे सिख एकत्र हुंदे ने। ईवन के गुरु तेग बहादुर साहिब महाराज जी का, बाबा राम राय जी का, भाई नानू जी का, इहदे तों इलावा होर कुछ सिख ने, इन्हां सारयां दी मुलाकात भाई कल्याणा जी की धर्मशाला विच हुंदी। इत्थों महाराज जी नूं जदों पता लगदा कि गुरु हरकृष्ण साहिब महाराज जी नूं मिलण दे लई ये जिहड़ा गुरद्वारा साहब अज मंगला साहब है, रायसीना का अस्थान है, महाराज जी इत्थे मिलण दे लई गुरु तेग बहादुर साहिब महाराज जी गुरु हरकृष्ण साहिब महाराज नूं मिलण दे लई इत्थे आउंदे ने। ये बड़ी इंपोर्टेंट घटना है, इहदे तों अगे बड़ियां कुंडियां खुल जांदियां ने, क्योंकि ये घटना बहुती वार बोली भी नहीं गई जां समझाई भी नहीं गई। इत्थे हुण सतगुरु की मीटिंग हुंदी है, ये मीटिंग की तरीक लगभग 21 मार्च 1664 है, 21 मार्च 1664 की यह मीटिंग है। तो लगभग इदा कह लिए भी 30 मार्च 1664 में गुरु हरकृष्ण साहिब महाराज जी ज्योति जोत समा जाते हैं, लगभग उस मीटिंग तो 9 दिन बाद। आप सारे ने गुरु हरकृष्ण साहिब महाराज के जीवन में संखेप रूप के जाणिया ही है कि महाराज ने इस स्थान के उत्ते शहर के लोगों की सेवा की। तो महाराज जी उस सतगुरु जी ने खुद उस बीमारी के करके महाराज जी का जिहड़ा शरीर है वह साथ छड़ गया। हुण इदां कह लिए भी उस मीटिंग दे विच सुभाविक जी गल है भी यह भी गलबात हुई होगी भी आने वाले समय के गलबात की होनी है। हालांकि जे दूजे रिश्ते दे उत्तों वेखीए ना तो गुरु हर राय साहिब महाराज जी के पुत्र लगते हैं गुरु हरकृष्ण साहिब महाराज, तो उस पीढ़ी के हिसाब के नाल बाबा गुरदित्ता जी जिहड़े सी वो दादा लगते सी महाराज गुरु हरकृष्ण साहिब महाराज जी दे, ते बाबा गुरदित्ता जी दे भरा सी गुरु तेग बहादुर साहिब महाराज जी, ते रिश्ते दे विच चाहे शरीके दे विच होण गुरु तेग बहादुर साहिब महाराज जी दादा जी लगते सी गुरु हरकृष्ण साहिब सच्चे पातशाह जी दे। हुण इत्थे मीटिंग हो गई है, महाराज जी फिर यह सुनाह दे दिंदे ने गुरु हरकृष्ण साहिब महाराज भी तुसीं बाबा बकाला साहिब चले जाओ। हुण बाबा बकाला साहिब चले जाते हैं गुरु तेग बहादुर साहिब महाराज अपने सिखां दे नाल। उदों बाद ये 9 दिन बाद ये भाणा वापर जाता, गुरु हरकृष्ण साहब सच्चे पातशाह जी ज्योति जोत समा जाते हैं। इस घटना जेकर तुसीं कदी सुनिया होवेगा तो दिल्ली के सिखां ने महाराज जी नूं इदां कहा कि सच्चे पातशाह जी तुहाडे तों बाद साडी अगवाई कौन करेगा, तो महाराज जी ने शब्द बोले जी बाबा वसे ग्राम बकाले जां बाबा बकाला, इदां असीं शब्द सुनदे हां। पर असल दे विच गल की है, यह भी एक प्रचलित है कि जो प्रचलित हो गया एडा गलत प्रचलित नहीं हुंदा, कुछ ना कुछ तो कारण होगा तो जिहड़ा प्रचलित होया है। ये जिहड़ी मीटिंग सतगुरु गुरु तेग बहादुर साहिब महाराज जी तो गुरु हरकृष्ण साहिब महाराज की हो गई है, उहदे विच दोवां दे वल्लों फाइनल कर लिया गया है कि आने वाले समय के इस जिम्मेवारी नूं तुसीं संभालना है। पर जे असीं पुराने सतगुरां दे इतिहास पढ़ते हाँ तो उत्थे भी इस गल नूं एकदम प्रगट नहीं किया जाता। हुण सतगुरु जी गुरु हरकृष्ण साहिब महाराज जी चलाने तो एक दिन पहला जो साखियां का हवाला है, चलाने तो एक दिन पहला संगत को इकट्ठा करते हैं। महाराज जी के अपने माता जी भी उस संगत दे विच ने, दीवान दरगाह माल जी भी इत्थे नाल ने, यह सारी संगत इकट्ठी हुंदी है। तो महाराज जी संगत को एक गल बोलते हैं कि भाई साडा शरीर जिहड़ा है वह इत्थे छुट जाना है, तो आने वाली जिहड़ी जिम्मेवारी है ना वह गुरु तेग बहादुर साहिब महाराज को देनी है। सतगुरु गुरु हरकृष्ण साहिब महाराज के वलों एक गल बोल दिती गई है। हुण सुभाविक गल है क्योंकि साधन की जिहड़ी दिक्कत आउंदी है, सतगुरु गुरु तेग बहादुर साहिब महाराज जी बाबा बकाला साहब पहुँच गए ने, इतों अजे जिहड़ा है गुरु हरकृष्ण साहिब महाराज जी ज्योति जोत समा गए। हुण संगत दे विच इह गल अजे प्रचलित नहीं हुई क्योंकि अगे जिन्हें गुरु साहब ने वह जदों एक गुरु साहब तो दूजे गुरु साहब नूं गुरता गद्दी मिलती है वह बिल्कुल सामने बैठे होंदे ने। तुसीं पिछला सारा इतिहास पढ़ के वेख लो, गुरु अर्जन साहब महाराज के सामने से गुरु हरगोबिंद साहब महाराज, गुरु हरगोबिंद साहब के सामने गुरु हर राय साहब महाराज, गुरु हर राय साहब के सामने गुरु हरकृष्ण साहब सच्चे पातशाह महाराज जी आप तोर के जाते हैं। हुण इत्थे एक गल वापर गई भी दोवें गुरु साहब सामने नहीं ने, एक गुरु साहब पंजाब दे विच ने, दूजे इधर ने दिल्ली दे विच ने।
ਉਹ ਸੰਗਤ ਦੇ ਵਿੱਚ ਇੱਦਾਂ ਕਹਿ ਲਓ ਵੀ ਕਨਫਿਊਜ਼ਨ ਪੈਦਾ ਹੋ ਗਈ ਵੀ ਮਹਾਰਾਜ ਜੀ ਟਿਕਾ ਕੇ ਕਿਹਨੂੰ ਗਏ, ਮਹਾਰਾਜ ਆਪਣੀ ਥਾਂ 'ਤੇ ਕਿਹਨੂੰ ਗਏ। ਉਹ ਬੋਲ ਸਿਰਫ ਇੰਨੇ ਹੋ ਗਏ ਵੀ ਬਾਬੇ ਬਕਾਲੇ ਵਾਲੇ ਬੋਲ ਜਿਹੜੇ ਨੇ ਉਹ ਚੇਤੇ ਰਹਿ ਗਏ। ਹੁਣ ਹੋਇਆ ਕੀ ਹੈ ਵੀ ਹੁਣ ਜਿਹੜੀ ਸੰਗਤ ਹੈ ਉਹਦਾ ਧਿਆਨ ਬਾਬੇ ਬਕਾਲੇ ਦੇ ਵੱਲ ਹੋ ਗਿਆ। ਅਤੇ ਵੈਸੇ ਮਹਾਰਾਜ ਜੀ ਨੇ ਇਸ ਸਾਰੇ ਜਥੇ ਨੂੰ ਕਿਹਾ ਸੀ ਵੀ ਤੁਸੀਂ ਉੱਥੇ ਜਾ ਕੇ ਬਾਬਾ ਬਕਾਲਾ ਸਾਹਿਬ ਪਹੁੰਚ ਕੇ ਅਤੇ ਬਾਕਾਇਦਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਗੁਰਤਾ ਗੱਦੀ ਦੀ ਰਸਮ ਕਰਨੀ ਹੈ। ਇਹ ਇੱਦਾਂ ਕਹਿ ਲਓ ਵੀ ਮਾਰਚ ਦੀ ਇਹ ਘਟਨਾ ਹੈ ਅਤੇ ਮਾਰਚ ਤੋਂ ਅਗਸਤ ਦਾ ਮਹੀਨਾ ਆ ਜਾਂਦਾ ਹੈ, ਲਗਭਗ 3-4 ਮਹੀਨੇ ਵਿੱਚ ਨਿਕਲ ਜਾਂਦੇ ਨੇ ਦਿੱਲੀ ਵਾਲੀ ਸੰਗਤ ਜਿੰਨਾ ਚਿਰ ਨੂੰ ਉੱਥੇ ਪਹੁੰਚਦੀ ਹੈ, ਬਾਬਾ ਬਕਾਲਾ ਸਾਹਿਬ ਪਹੁੰਚਦੀ ਹੈ। ਹੁਣ ਬਾਬਾ ਬਕਾਲਾ ਸਾਹਿਬ ਪਹੁੰਚਦੀ ਹੈ ਸੰਗਤ, ਅਤੇ ਉੱਥੇ ਜਿਹੜਾ ਸੰਗਤ ਦੇ ਵਿੱਚ ਰੌਲਾ ਪਿਆ ਹੋਇਆ ਸੀ ਜਿਹੜੀ ਆਪਾਂ ਘਟਨਾ ਦਾ ਜ਼ਿਕਰ ਪੜ੍ਹਦੇ ਹਾਂ, ਵੀ ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਵੀ ਸੰਗਤ ਨੂੰ ਲੱਗਾ ਵੀ ਸ਼ਾਇਦ ਜਿਹੜਾ ਹੈ ਉਹ ਗੁਰੂ ਦੇ ਬਾਰੇ ਗੱਲ ਕਲੀਅਰ ਨਹੀਂ ਹੋ ਸਕੀ ਵੀ ਕੌਣ ਗੁਰੂ ਬੈਠਾ ਹੈ, ਅਤੇ ਉਸ ਥਾਂ ਦੇ ਵਿੱਚ 4 ਮਹੀਨਿਆਂ ਦੇ ਵਿੱਚ ਹੋਰ ਕਿੰਨੇ ਜਾਣੇ ਆ ਕੇ ਅਤੇ ਬਾਬਾ ਬਕਾਲਾ ਸਾਹਿਬ ਆ ਕੇ ਬੈਠ ਗਏ, ਜਿਹਨਾਂ ਦੀ ਗਿਣਤੀ ਲਗਭਗ 22 ਮੰਨੀ ਜਾਂਦੀ ਹੈ, ਵੀ 22 ਜਾਣੇ ਆਪਣੇ ਆਪ ਨੂੰ ਗੁਰੂ ਅਖਵਾਉਣ ਲੱਗ ਪਏ ਵੀ ਸਾਨੂੰ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਟਿਕਾ ਕੇ ਗਏ ਨੇ, ਆਪਣੀਆਂ ਮੰਜੀਆਂ ਲਾ ਕੇ ਬੈਠ ਗਏ, ਆਪਣੀਆਂ ਥਾਵਾਂ ਬਣਾ ਕੇ ਬੈਠ ਗਏ। ਹੁਣ ਜਿਹੜੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਮਾਤਾ ਜੀ ਨੇ, ਮਾਤਾ ਨਾਨਕੀ, ਇਹਨਾਂ ਨੇ ਚਿੱਠੀਆਂ ਪਾਈਆਂ ਨੇ ਬਾਕਾਇਦਾ, ਅਤੇ ਚਿੱਠੀਆਂ ਪਾਈਆਂ ਗਈਆਂ ਬਾਬਾ ਬੁੱਢਾ ਸਾਹਿਬ ਜੀ ਦੇ ਪਰਿਵਾਰ ਦੀ ਵੰਸ਼ ਨੂੰ, ਉਹਨਾਂ ਦੇ ਅੱਗੇ ਬੱਚਿਆਂ ਨੂੰ। ਗੋਇੰਦਵਾਲ ਸਾਹਿਬ ਦੇ ਵਿੱਚ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਦੇ ਵੰਸ਼ ਵਾਲੇ ਵੱਸਦੇ ਸੀ, ਉਹਨਾਂ ਨੂੰ ਚਿੱਠੀਆਂ ਪਾਈਆਂ ਗਈਆਂ। ਇਹ ਸਾਰੇ ਮੁਖੀ ਸਿੱਖ ਇਕੱਠੇ ਹੁੰਦੇ ਨੇ, ਅਤੇ ਇੱਦਾਂ ਕਹਿ ਲਓ ਲਗਭਗ ਇਹ ਅਗਸਤ ਦਾ ਸਮਾਂ ਆ ਜਾਂਦਾ ਹੈ, ਅਗਸਤ ਦੀ ਮੱਸਿਆ ਦਾ ਸਮਾਂ ਆਉਂਦਾ ਹੈ 1664 ਦੇ ਵਿੱਚ। ਇੱਧਰੋਂ ਦਿੱਲੀ ਵਾਲੀ ਸੰਗਤ ਉੱਥੇ ਪਹੁੰਚ ਜਾਂਦੀ ਹੈ, ਅਤੇ ਇਸ ਥਾਂ ਦੇ ਉੱਤੇ ਜਿੰਨੇ ਵੀ ਜਿਹੜੇ ਆਪਣੇ ਆਪ ਨੂੰ ਗੱਦੀ ਦੇ ਦਾਅਵੇਦਾਰ ਅਖਬਾਰੇ ਹੁੰਦੇ ਨੇ, ਇਹਨਾਂ ਸਾਰਿਆਂ ਦੇ ਦਾਅਵੇ ਰੱਦ ਕਰਕੇ ਅਤੇ ਦੀਵਾਨ ਦਰਗਾਹ ਮਾਲ ਅਤੇ ਸੰਗਤ ਜਿਹੜੀ ਹੈ ਉਹ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਗੁਰਤਾ ਗੱਦੀ ਦੇ ਉੱਤੇ ਬਿਰਾਜਮਾਨ ਕਰ ਦਿੱਤੀ ਦਿੰਦੀ ਹੈ ਵੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਗੁਰੂ ਹਰਕ੍ਰਿਸ਼ਨ ਸਾਹਿਬ ਤੋਂ ਬਾਅਦ ਅਗਵਾਈ ਕਰਨਗੇ। ਹੁਣ ਇੱਕ ਘਟਨਾ ਜਿਹੜੀ ਸਿੱਖ ਇਤਿਹਾਸ ਦੇ ਵਿੱਚ ਅਸੀਂ ਇੱਦਾਂ ਕਹਿ ਲਈਏ ਵੀ ਗੁਰੂ ਲਾਧੋਰੇ ਭਾਈ ਮੱਖਣ ਸ਼ਾਹ ਲਬਾਣੇ ਦੇ ਜੀਵਨ ਦੇ ਨਾਲ ਅਸੀਂ ਸੰਬੰਧ ਰੱਖਦੇ ਹਾਂ ਅਤੇ ਉਹਦੇ ਨਾਲ ਵੇਖਦੇ ਹਾਂ। 1664 ਦੇ ਵਿੱਚ ਅਗਸਤ ਦੀ ਘਟਨਾ ਇਹ ਹੋ ਚੁੱਕੀ ਹੈ, ਗੁਰਤਾ ਗੱਦੀ ਦਾ ਜਿਹੜਾ ਸਮਾਗਮ ਹੈ ਉਹ ਹੋ ਚੁੱਕਾ ਹੈ। 9 ਅਕਤੂਬਰ ਅਤੇ 1664 ਨੂੰ ਮੱਸਿਆ ਦਾ ਦਿਨ ਆਉਂਦਾ ਹੈ। ਉਸ ਵੇਲੇ ਜਿਹੜਾ ਹੈ ਭਾਈ ਮੱਖਣ ਸ਼ਾਹ ਲਬਾਣਾ ਆਪਣੀ ਪਤਨੀ ਬੀਬੀ ਸੋਲ ਜੀ, ਗੁਰੂਕੀਆਂ ਸਾਖੀਆਂ ਦਾ ਹਵਾਲਾ, 3 ਇਹਦੇ ਪੁੱਤਰ ਨੇ ਚੰਦੂ ਲਾਲ, ਲਾਲ ਚੰਦ ਅਤੇ ਖੁਸ਼ਹਾਲ ਚੰਦ, ਇਹਨਾਂ 3 ਪੁੱਤਰਾਂ ਦੇ ਨਾਲ ਔਰ ਆਪਣੀ ਕੁਝ ਸੈਨਾ ਦੇ ਨਾਲ ਇਹ ਸਤਿਗੁਰੂ ਦੇ ਦਰਸ਼ਨ ਕਰਨ ਦੇ ਲਈ ਆਉਂਦਾ ਹੈ। ਔਰ ਇਹਦਾ ਕੰਮ ਵੈਸੇ ਕਿਉਂਕਿ ਇਹ ਸਪਲਾਈ ਕਰਦਾ ਹੁੰਦਾ ਸੀ ਫੌਜ ਨੂੰ, ਸਰਕਾਰ ਨੂੰ, ਸਰਕਾਰ ਦੀ ਫੌਜ ਨੂੰ ਕੁਝ ਸਮਾਨ ਰਸਦਾਂ ਜਿਹੜੀਆਂ ਸਪਲਾਈ ਕਰਨੀਆਂ ਹੁੰਦੀਆਂ ਸੀ, ਇਸ ਕਰਕੇ ਇਹਨੂੰ ਨਾਲ ਸੈਨਾ ਰੱਖਣ ਦਾ ਔਡਰ ਸੀ ਵੀ ਤੂੰ ਆਪਣੇ ਨਾਲ ਜਿਹੜਾ ਹੈ ਉਹ ਸੈਨਾ ਰੱਖ ਸਕਦਾ ਹੈ, ਇਸ ਕਰਕੇ ਇਹਦੇ ਕੋਲ ਹਥਿਆਰਬੰਦ ਸੈਨਿਕ ਹੁੰਦੇ ਸੀ ਲਗਭਗ। ਹੁਣ ਚੰਗਾ ਸਹਿੰਦਾ ਸਿੱਖ ਸੀ, ਭੇਟਾ ਵੀ ਲੈ ਕੇ ਆਉਂਦਾ ਸੀ ਮਹਾਰਾਜ ਜੀ ਦੇ ਕੋਲ, ਅਤੇ ਫਿਰ ਇਸ ਤੋਂ ਇਲਾਵਾ ਆਪਣੇ ਇਲਾਕੇ ਦੇ ਜਿਹੜੀ ਸੰਗਤ ਸੀ ਉਹਦੀ ਵੀ ਭੇਟਾ ਮਹਾਰਾਜ ਜੀ ਦੇ ਕੋਲ ਲੈ ਕੇ ਆਉਂਦਾ ਸੀ। ਅਤੇ ਜਿਸ ਵੇਲੇ ਇਹ ਬਾਬਾ ਬਕਾਲਾ ਸਾਹਿਬ ਆਇਆ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਟੇਕ 'ਤੇ ਗਏ ਨੇ, ਪਰ ਜਿਹੜੇ ਧੀਰਮਲ ਵਰਗੇ ਸੀ ਉਹ ਕਨਫਿਊਜ਼ਨ ਪੈਦਾ ਕਰਦੇ ਸੀ, ਉਹ ਕਹਿੰਦੇ ਸੀ ਵੀ ਨਹੀਂ ਸਾਡਾ ਬਾਬਾ ਹੈ ਅਤੇ ਹੱਕ ਸਾਡਾ ਬਣਦਾ ਹੈ ਇਸ ਚੀਜ਼ ਦੇ ਉੱਤੇ, ਉਹ ਅਜੇ ਵੀ ਪਰੇ ਨਹੀਂ ਸੀ ਹੁੰਦੇ। ਉਹਨਾਂ ਨੇ ਕੀ ਕੀਤਾ ਕਿ ਇਹਨਾਂ ਨੇ ਆਪਣਾ ਜਦੋਂ ਜਿਹੜੀ ਵੀ ਸੰਗਤ ਕਿਤੇ ਆਉਣੀ ਬਾਬਾ ਬਕਾਲਾ ਸਾਹਿਬ, ਇਹਨਾਂ ਨੇ ਆਪਣੇ ਵੱਲ ਖਿੱਚ ਕੇ ਲੈ ਜਾਣੇ ਬੰਦੇ ਵੀ ਤੁਸੀਂ ਉੱਧਰ ਨਹੀਂ ਜਾਣਾ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਵੱਲ ਨਹੀਂ ਜਾਣਾ, ਤੁਸੀਂ ਸਾਡੇ ਵੱਲ ਆਉਣਾ। ਉਹ ਫਿਰ ਜਿਹੜੇ ਵਿਚਾਰੇ ਭੋਲੇ ਹੁੰਦੇ ਸੀ ਉਹਨਾਂ ਦੇ ਵਿੱਚੋਂ ਕਈਆਂ ਨੇ ਚਲੇ ਵੀ ਜਾਣਾ, ਉਹਨਾਂ ਨੂੰ ਬਾਅਦ ਪਤਾ ਲੱਗਣਾ ਵੀ ਸਾਡੇ ਨਾਲ ਤਾਂ ਧੋਖਾ ਹੋ ਗਿਆ ਵੀ ਗਲਤ ਥਾਂ ਦੇ ਉੱਤੇ ਆ ਗਏ ਹਾਂ। ਭਾਈ ਮੱਖਣ ਸ਼ਾਹ ਲੁਬਾਣੀ ਦੇ ਨਾਲ ਇੱਦਾਂ ਵਾਪਰੀ ਸੀ, ਇਹਨੇ ਆਪਣੀ ਦਸਵੰਧ ਦੀ ਭੇਟਾ ਰੱਖਣੀ ਸੀ ਮਹਾਰਾਜ ਦੇ ਅੱਗੇ, ਜਿਹਨੂੰ ਸਾਡਾ ਇਤਿਹਾਸ ਇਹ ਕਹਿੰਦਾ ਹੈ ਵੀ ਇਹਨੇ ਮਹਾਰਾਜ ਦੇ ਅੱਗੇ ਅਰਦਾਸ ਕੀਤੀ ਸੀ ਵੀ ਸੱਚੇ ਪਾਤਸ਼ਾਹ ਬੇੜਾ ਪਾਰ ਲੰਘ ਜਾਵੇ ਅਤੇ ਮੈਂ ਜਿਹੜਾ ਹੈ ਉਹ ਭੇਟਾ ਅੱਗੇ ਰੱਖਾਂਗਾ। ਦਸਵੰਧ ਦੀ ਭੇਟਾ ਸੀ, ਆਪਣੇ ਇਲਾਕੇ ਦੀ ਹੋਰ ਸੰਗਤ ਦੀ ਭੇਟਾ ਇਹਨੇ ਮਹਾਰਾਜ ਦੇ ਅੱਗੇ ਰੱਖਣੀ ਸੀ। ਅਤੇ ਸੁਭਾਵਿਕ ਜੀ ਗੱਲ ਹੈ ਵੀ ਜਦੋਂ ਉਹਨੇ ਵੇਖਿਆ ਵੀ ਮੈਂ ਤਾਂ ਇੱਕ ਸਤਿਗੁਰੂ ਨੂੰ ਮਿਲਣ ਦੇ ਲਈ ਆਇਆ ਇੱਥੇ ਅਤੇ ਕਈ ਆਪਣੇ ਆਪ ਨੂੰ ਗੁਰੂ ਅਖਵਾ ਰਹੇ ਨੇ, ਉਹਨੇ ਕੀ ਕੀਤਾ ਵੀ ਉਹ ਦੋ ਦੋ ਮੋਹਰਾਂ ਸਾਰਿਆਂ ਦੇ ਅੱਗੇ ਰੱਖਣੀਆਂ ਸ਼ੁਰੂ ਕਰ ਦਿੱਤੀਆਂ। ਹੁਣ ਜਦੋਂ ਦੋਵਾਂ ਮੋਹਰਾਂ ਦੇ ਬਦਲੇ ਬੜਿਆਂ ਨੇ ਅਸੀਸਾਂ ਦਿੱਤੀਆਂ ਵੀ ਇਹਦਾ ਆਹ ਹੋ ਜਾਵੇ, ਤੇਰਾ ਆਹ ਭਲਾ ਹੋਵੇ, ਅਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਕੋਲ ਜਦੋਂ ਗੱਲ ਪਹੁੰਚਦੀ ਹੈ ਅਤੇ ਸਤਿਗੁਰੂ ਨੇ ਕਿਹਾ ਸੀ ਵੀ ਭਾਈ ਠੀਕ ਹੈ, ਗੁਰੂ ਨਾਨਕ ਦਾ ਘਰ ਪੈਸੇ ਦਾ ਭੁੱਖਾ ਨਹੀਂ ਵੀ ਸਾਨੂੰ ਪੈਸੇ ਚਾਹੀਦੇ ਨੇ, ਪਰ ਤੈਨੂੰ ਵੀ ਤਾਂ ਪਤਾ ਹੈ ਨਾ ਤੇਰਾ ਜਿੰਨਾ ਹਿਸਾਬ ਬਣਦਾ ਹੈ ਤੂੰ ਉਨਾ ਹਿਸਾਬ ਕਿਉਂ ਨਹੀਂ ਦੇ ਰਿਹਾ, ਕਿਉਂਕਿ ਇਹਦਾ ਮਤਲਬ ਹੈ ਬਾਕਾਇਦਾ ਸਤਿਗੁਰੂ ਦੇ ਕੋਲ ਰਿਕਾਰਡ ਹੁੰਦਾ ਹੋਵੇਗਾ ਨਾ ਵੀ ਭਾਈ ਆਹ ਸਿੱਖ ਨਾਲੇ ਸਤਿਗੁਰੂ ਤਾਂ ਵੈਸੇ ਹੀ ਜਾਣੀ ਜਾਣੇ, ਸਤਿਗੁਰੂ ਨੂੰ ਕਿਹੜੀ ਗੱਲ ਦਾ ਭੁਲੇਖਾ, ਮਹਾਰਾਜ ਨੂੰ ਪਤਾ ਸੀ ਵੀ ਕਿਹੜੇ ਸਿੱਖ ਦੇ ਕੋਲੋਂ ਕਿੰਨੀ ਭੇਟਾ ਆਉਂਦੀ, ਕਿਹੜੇ ਇਲਾਕੇ ਦੇ ਵਿੱਚੋਂ ਕਿੰਨੀ ਭੇਟਾ ਆਉਂਦੀ ਹੈ।
ਜਦੋਂ ਪਤਾ ਲੱਗਾ ਵੀ ਹਾਂ ਜਿਹਨੂੰ ਮੈਂ ਲੱਭਦਾ ਪਿਆ ਸੀ ਉਹ ਸਤਿਗੁਰੂ ਇਹ ਹੈ, ਉਹਨੇ ਆਪਣੀ ਭੇਟਾ ਜਿਹੜੀ ਹੈ, ਵੈਸੇ ਦੂਸਰੀਆਂ ਸਾਖੀਆਂ ਦੇ ਵਿੱਚ ਇਹ ਵੀ ਹਵਾਲਾ ਆਉਂਦਾ ਵੀ ਮਹਾਰਾਜ ਜੀ ਉਹਨਾਂ ਨੂੰ ਕਿਹਾ ਵੀ ਜਿਹੜੀ ਆਪਣੇ ਬੱਚਿਆਂ ਦੇ ਕੋਲ ਰਸਦ ਜਿਹੜੀ ਰੱਖੀ ਪਈ ਹੈ ਵੀ ਗੁਰੂ ਘਰ ਦੇ ਵਿੱਚ ਅਰਪਣ ਕਰਨੀ ਹੈ, ਉਹ ਕਦੇ ਲਈ ਲੁਕਾਈ ਜਾ ਰਿਹਾ, ਤੂੰ ਉਹ ਕਿਉਂ ਨਹੀਂ ਰੱਖਦਾ ਪਿਆ? ਉਹਨੇ ਫਿਰ ਇਹ ਜਿਹੜੀ ਭੇਟਾ ਹੈ ਨਾ ਆਪਣੀ ਸੰਗਤ ਦੀ ਅਤੇ ਆਪਣੀ ਭੇਟਾ ਮਹਾਰਾਜ ਦੇ ਅੱਗੇ ਰੱਖੀ ਅਤੇ ਉੱਥੋਂ ਫਿਰ ਉਹਨੇ ਉਹ ਬੋਲਿਆ ਸੀ ਗੁਰੂ ਲੱਭ ਹੋ ਰਹੇ, ਜਿੱਥੇ ਅਸੀਂ ਗੱਲ ਕਰਦੇ ਹਾਂ ਵੀ ਮੈਨੂੰ ਗੁਰੂ ਲੱਭ ਗਿਆ ਹੈ, ਇਹ ਭਾਈ ਮੱਖਣ ਸ਼ਾਹ ਲਬਾਣੇ ਦੀ ਗੱਲ ਹੈ ਵੀ ਉਹਨੂੰ ਕਹਿੰਦਾ ਵੀ ਮੈਨੂੰ ਗੁਰੂ ਲੱਭ ਗਿਆ ਹੈ, ਔਰ ਹੈ ਏਡੀ ਤਾਕਤ ਵਾਲਾ ਸਿੱਖ ਸੀ, ਇਹਦੇ ਨਾਲ ਹਥਿਆਰਬੰਦ ਸੈਨਿਕ ਹੁੰਦੇ ਸੀ, ਇਸ ਕਰਕੇ ਬਹੁਤੇ ਜਾਣੇ ਫਿਰ ਇਹਦੇ ਤੋਂ ਡਰਦੇ ਵੀ ਸੀ ਵੀ ਜੇ ਇਹਦੇ ਨਾਲ ਕੁਝ ਕੀਤਾ ਤਾਂ ਕਿਤੇ ਜਾ ਕੇ ਤਾਂ ਸਾਡਾ ਝਗੜਾ ਵੀ ਹੋ ਸਕਦਾ ਹੈ। ਔਰ ਇੱਕ ਬੇਨਤੀ ਕਰਕੇ ਤਾਂ ਫਿਰ ਮੈਂ ਇੱਥੇ ਆਪਾਂ ਸਮਾਪਤੀ ਕਰਾਂਗੇ। ਧੀਰਮਲ ਏਡੀ ਜਲਦੀ ਨਹੀਂ ਸੀ ਹਟਿਆ ਵੈਸੇ, ਕਿਉਂਕਿ ਉਹ ਕਹਿੰਦਾ ਸੀ ਵੀ ਮੇਰਾ ਜਿਹੜਾ ਹੈ ਨਾ ਹੱਕ ਬਣਦਾ ਹੈ ਗੁਰਤਾ ਗੱਦੀ ਦੇ ਉੱਤੇ, ਇਹ ਏਡੀ ਜਲਦੀ ਨਹੀਂ ਸੀ ਹਟਿਆ। ਗੁਰੂ ਹਰਿਰਾਏ ਸਾਹਿਬ ਮਹਾਰਾਜ ਦਾ ਭਰਾ ਸੀ ਵੈਸੇ, ਅਤੇ ਮਹਾਰਾਜ ਜੀ ਦਾ ਸਰੂਪ ਵੀ ਇਹਦੇ ਕੋਲ ਸੀ। ਇਹਨੇ ਆਪਣੇ ਮਸੰਦ ਦੇ ਨਾਲ ਮਿਲ ਕੇ, ਇਹਨਾਂ ਦੇ ਆਪਣੇ ਪਰਸਨਲ ਮਸੰਦ ਵੀ ਹੋ ਜਾਂਦੇ ਸੀ ਜਿਹੜੇ ਸੰਗਤ ਨੂੰ ਆਪਣੇ ਵੱਲ ਖਿੱਚ ਕੇ ਲੈ ਕੇ ਆਉਂਦੇ ਸੀ, ਇਹਨੇ ਆਪਣੇ ਮਸੰਦ ਦੇ ਨਾਲ ਮਿਲ ਕੇ ਅਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਉੱਤੇ ਗੋਲੀ ਵੀ ਚਲਵਾ ਦਿੱਤੀ ਸੀ ਇੱਥੇ ਬਾਬਾ ਬਕਾਲਾ ਸਾਹਿਬ ਉੱਤੇ। ਕੁਦਰਤ ਇੱਦਾਂ ਦੀ ਆ ਵੀ ਮਹਾਰਾਜ ਜੀ ਦੇ ਨਾਲ ਜਿਹੜਾ ਹੈ ਉਹ ਨੁਕਸਾਨ ਨਹੀਂ ਹੋਇਆ ਸਤਿਗੁਰੂ ਨੂੰ। ਮਾਤਾ ਨਾਨਕੀ ਜੀ ਨੇ ਫਿਰ ਜਿਹੜਾ ਹੈ ਉਹ ਕਾਫੀ ਬੋਲਿਆ ਸੀ ਇਸ ਪਾਸੇ ਤੋਂ ਧੀਰਮਲ ਨੂੰ, ਪਰ ਕਾਰਨ ਕੀ ਹੈ ਵੀ ਇਹਨੇ ਗੁੱਸੇ ਦੇ ਵਿੱਚ ਆ ਕੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਉੱਤੇ ਇਹ ਗੋਲੀ ਚਲਾ ਦਿੱਤੀ ਸੀ ਧੀਰਮਲ ਨੇ, ਇਸ ਵਿਰੋਧ ਦੇ ਵਿੱਚ ਵੀ ਗੁਰਤਾ ਗੱਦੀ ਦੇ ਉੱਤੇ ਸਤਿਗੁਰੂ ਨਹੀਂ ਬੈਠਣਗੇ, ਮੈਂ ਬੈਠਣਾ ਚਾਹੁੰਦਾ ਹਾਂ, ਇੰਨੀ ਖਾਰ ਖਾਂਦਾ ਸੀ ਇਸ ਪਾਸੇ ਤੋਂ ਸਤਿਗੁਰੂ ਜੀ। ਇਹ ਲਗਭਗ 1664 ਦਾ ਸਮਾਂ ਹੈ, ਮਹਾਰਾਜ ਜੀ ਗੁਰਤਾ ਗੱਦੀ ਦੇ ਉੱਤੇ ਬਿਰਾਜਮਾਨ ਹੋ ਜਾਂਦੇ ਨੇ।